ਸ਼ਬਾ ਸ਼ਰੀਰ ਸਾਹਿਬ ਬੈਠੇ ਆ ਤੇ ਅੱਗੋਂ ਉਹਨਾਂ ਦੇ ਨਾਲ ਉਹ ਕੀ ਨਾਮ ਆ ਯਾਰ ਤੇਰਾ ਜਿੰਨੀ ਤੁਹਾਡੀ ਸਿਹਤ ਆ ਮੇਰੇ ਖਿਆਲ 'ਚ ਇੱਕ ਨਾਂ ਤਾਂ ਮੁਨਾਸਬ ਹੀ ਨਹੀਂ ਰਹਿਣਾ। ਖੈਰ ਸ਼ਬਾ ਸਾਨੂੰ ਬੜੀ ਦੂਰੋਂ ਮਿਲਣ ਆਇਆ, ਬਲਕਿ ਸਾਡੀ ਬੱਤੀ ਬੁਝਾਉਣ ਆਇਆ। ਉਹ ਜਾ ਸ਼ਬਾ ਦਿਆ ਸੱਜਣ ਬਣ ਕੇ ਸਾਨੂੰ ਹਰ ਟਾਈਮ ਡੰਗ ਮਾਰਦਾ ਰਹਿੰਦਾ। ਸ਼ਾਹ ਜੀ ਖਿਆਲ ਕਰੋ ਤੇਰਾ। ਉਹ ਤੇਰਾ ਕੀ ਖਿਆਲ ਕਰਾਂ ਤੈਨੂੰ ਵੇਖ ਕੇ ਤੇ ਉਹ ਆਸਾ ਨਹੀਂ ਬੰਦ ਹੁੰਦਾ, ਮੂੰਹ ਵੇਖ ਕੇ ਇੰਜ ਲੱਗਦਾ ਜਿਵੇਂ ਮੂੰਹ ਤੇ ਕਿਸੇ ਨੇ ਬਰਫ਼ ਵਾਲਾ ਫੱਟਾ ਲਵਾਇਆ। ਸ਼ਾਹ ਜੀ ਪਿੱਛੋਂ ਸ਼ਾਹੀ ਹੁੰਦੇ ਹੋ ਨਾ? ਉਹ ਮੀਆਂ ਤੂੰ ਵੀ ਮੂੰਹ ਵੇਖ ਜਿਵੇਂ ਗੱਤੇ ਦਾ ਫਲਾਈ ਓਵਰ ਹੁੰਦਾ ਹੀ ਮੇਰੇ ਜੋੜਾਂ 'ਚ ਹੀ ਬਹਿ ਗਿਆ ਮੀਆਂ। ਅੱਛਾ ਬਈ ਸ਼ਬਾ ਸਾਹਿਬ ਆਇਆ ਕਿ ਸਿੰਧ 'ਚ ਜਿਹੜੀ 4 ਘੰਟੇ ਬੱਤੀ ਆਉਂਦੀ ਹੁਣ ਉਹ ਵੀ ਨਾ ਆਵੇ। ਕਹਿੰਦਾ ਸੀ 3 ਮਹੀਨੇ 'ਚ ਲੋਡ ਸ਼ੈਡਿੰਗ ਮੁੱਕ ਜਾਏਗੀ, 3 ਮਹੀਨੇ 'ਚ ਤਾਂ ਬਿਜਲੀ ਦਾ ਖੰਭਾ ਨਹੀਂ ਲੱਗਦਾ, ਤੂੰ ਕਿਵੇਂ ਕਰਨੀ ਸੀ ਓਏ? ਮੈਂ ਹਮੇਸ਼ਾ ਸਿਰਫ ਇੱਕ ਹੀ ਖਾਬ ਵੇਖਿਆ ਕਿ ਮੈਂ ਸਾਰੀ ਜ਼ਿੰਦਗੀ ਤੁਹਾਡੇ ਬੱਚਿਆਂ ਦਾ ਵੀ ਵਜ਼ੀਰ ਆਜ਼ਮ ਰਵਾਂ। ਮੇਰੇ ਵਜ਼ੀਰ ਆਜ਼ਮ ਦਾ ਮਤਲਬ ਤੁਹਾਡਾ ਖਾਦਮ ਬਣ ਕੇ ਰਵਾਂ, ਇਸ ਲਈ ਇੱਕ ਭਰਾ ਨੂੰ ਖਾਦਮੇ ਆਲਾ ਬਣਾ ਦਿੱਤਾ। ਇੰਨਾ ਪੈਸਾ ਇੰਨੀ ਦੌਲਤ ਸਿਰਫ ਤੁਹਾਡੀ ਖਿਦਮਤ ਵਾਸਤੇ ਜੋੜਦਾ ਪਿਆ ਵਾਂ, ਜਿਹੜਾ ਪਾਕਿਸਤਾਨ 'ਚ ਆ ਜਾਂ ਪਾਕਿਸਤਾਨ ਤੋਂ ਬਾਹਰ ਆ। ਮੇਰਾ ਮਤਲਬ ਜਿਹੜਾ ਮੇਰੇ ਮੁੰਡਿਆਂ ਕੋਲ ਪੈਸਾ ਹੈ ਉਹ ਤੁਹਾਡਾ, ਤੁਹਾਡੇ ਤੋਂ ਮਤਲਬ ਇਹ ਨਹੀਂ ਕਿ ਤੁਹਾਡਾ ਪੈਸਾ ਮੇਰਾ ਵਾ, ਲੇਕਿਨ ਤੁਹਾਡੇ ਵਾਸਤੇ ਆ। ਹਲੇ ਤੇ ਜਿਹੜਾ ਪੈਸਾ ਪਨਾਮਾ 'ਚ ਨਹੀਂ ਫੜਿਆ ਗਿਆ ਉਹ ਵੀ ਮੈਂ ਸਮਝਦਾ ਕਿ ਤੁਹਾਡਾ, ਜਿਹੜਾ ਮੈਂ ਅੱਗੇ ਕਮਾਉਣਾ ਵਾ ਉਹ ਵੀ ਤੁਹਾਡਾ ਹੋਣਾ। ਇੱਕ 5 ਦਾ ਨੋਟ ਮਿਲੇਗਾ? ਕੋਈ ਨਹੀਂ, ਬਸ ਥੋੜਾ ਜਿਹਾ ਸਬਰ ਹੋਰ ਕਰ ਲਓ। ਦਰਅਸਲ ਇਹ ਪੈਸਾ ਜਿਹੜੀ ਟੈਂਕੀ 'ਚ ਜਾ ਰਿਹਾ ਵਾ ਉਹ 'ਚ ਦਰਅਸਲ ਮੈਂ ਵਾਪਸੀ ਦੀ ਹਲੇ ਟੂਟੀ ਨਹੀਂ ਲਵਾਈ। ਬਸ ਦੁਆ ਕਰੋ ਕਿ ਇਹ ਟੈਂਕੀ ਛੇਤੀ ਨਾਲ ਫੁੱਲ ਹੋਵੇ, ਫਿਰ ਓਵਰਫਲੋ ਦਾ ਸਾਰਾ ਪੈਸਾ ਤੁਹਾਡਾ। ਜਨਾਬੇ ਸਪੀਕਰਾਂ।